ਜਿੰਦਰ ਦੁਆਰਾ ਸੰਪਾਦਿਤ ਪੁਸਤਕ ਪੰਜਾਬੀ ਦੀਆਂ ਕਲਾਸਿਕ ਕਹਾਣੀਆਂ ਦੀ ਕਹਾਣੀ ਹੈ ਸਵੇਰ ਹੋਣ ਤੱਕ ਲੇਖਕ ਸੰਤੋਖ ਸਿੰਘ ਧੀਰ ਡੂੰਗੀ ਰਾਤ ਗਿਆ ਚੰਨਣ ਜੱਟ ਪੱਕੇ ਖੂਹ ਦੀਆਂ ਪੈਲੀਆਂ ਵਾਹ ਕੇ ਕਿਵੇਂ ਦਾ ਝੰਬਿਆ ਘਰ ਮੁੜਿਆ ਹਾੜ ਦੇ ਪਹਿਲੇ ਮਹੀਨੇ ਸੋਣੀ ਦੀਆਂ ਬਜਾਈਆਂ ਲਈ ਜ਼ੋਰ ਪਾ ਦਿੱਤਾ ਸੀ ਹੁਣ ਵੱਤ ਆਈ ਸੀ ਫਿਰ ਪਤਾ ਨਹੀਂ ਝੜੀ ਲੱਗ ਜਾਏ ਜਾਂ ਇੰਨੀ ਲੰਮੀ ਔੜ ਪਵੇ ਕਿ ਫਸਲਾਂ ਪਛੇਤੀਆਂ ਹੋ ਜਾਣ ਬਲਦਾਂ ਨੂੰ ਪੱਠੇ ਪਾ ਕੇ ਉਹਨੇ ਹੱਥ ਪੈਰ ਧੋਤੇ ਕੋਠੇ ਤੇ ਰੋਟੀ ਖਾਧੀ ਤੇ ਅੱਖ ਦੱਬਣ ਲਈ ਮੰਜੀ ਤੇ ਟੇਡਾ ਹੋ ਗਿਆ ਸਵੇਰੇ ਵੱਡੇ ਤੜਕਿਓਂ ਜਾ ਕੇ ਮਾਰੂਆਂ ਦੀ ਟੁਕੜੀ 'ਚ ਜਵਾਰ ਦਾ ਛੱਟਾ ਖੇ ਲਰਨਾ ਤੇ ਫਿਰ ਆਥਨ ਜੋਤੇ ਪੱਕੇ ਖੂਦ ਦੀ ਦੋਰ ਕਰਕੇ ਮੱਕੀ ਬੀਜਣੀ ਸੀ ਸੁੱਖ ਚ ਲੱਤਾਂ ਲਮਿਆਰ ਕੇ ਖਿੜੇ ਹੋਏ ਤਾਰਿਆਂ ਵੱਲ ਤੱਕਦਾ ਨੀਂਦ ਦੇ ਲੋਰ 'ਚ ਅੱਖ ਲਾਉਣੀ ਲੱਗਿਆ ਸੀ ਕਿ ਨਾਲ ਦੇ ਕੋਠੇ ਉਤੋਂ ਮੰਝਾ ਡੌਂਦਿਆਂ ਕੁਦਾ ਬੋਲਿਆ ਜਾਣੀ ਦਾ ਪੱਕੇ ਦੀ ਪੱਕੇ ਕੀ ਸਾਰੀ ਖਤੀਵਾ ਆਇਆ ਚੰਨਾ ਮਖਾ ਬੋਲਦਾ ਨਹੀਂ ਥੱਕਿਆ ਹੋਏਗਾ ਚੰਨਣ ਮੰਜੇ ਤੇ ਪਿਆ ਪਿਆ ਬੋਲਿਆ ਉਹ ਮਖਾ ਹੂਣ ਕਾ ਨੂੰ ਰੜਕ ਰੱਖਣੀ ਐ ਜੋਤਾ ਹੋਰ ਕਸ ਕੇ ਲਾਈ ਇਕ ਤਾਂ ਬੌਲਦ ਨਹੀਂ ਤੁਰਦਾ ਸਾਲਾ ਜਮਾਂ ਹੀ ਰਹਿ ਖੜਿਆ ਕਿਹੜਾ ਮੀਣਾ ਨਹੀਂ ਦੂਆ ਲੱਖਾ ਡੰਗਰੀ ਪੱਟ ਦਾ ਬਰਾਬਰ ਤਾਂ ਹੀ ਤਾਂ ਵੇਲਾ ਆ ਗਿਆ ਭਾਈ ਖਰਾਕ ਦੀ ਗੱਲ ਆ ਸਾਰੀ ਕੁਦਦੇ ਨੇ ਰੱਬ ਰੱਬ ਲੱਗਦੀ ਆਖੀ ਖਰਾਕ ਹੁਣ ਪਾਈ ਤਾਂ ਜਾਣੇ ਜਿੰਨੀ ਪਰੋਕੋ ਐ ਚੰਨਣ ਦੀ ਬਾਤ ਚ ਬੇਵਸੀ ਸੀ ਆਹੋ ਕੁਦ ਦਾ ਮੰਜੇ ਤੇ ਟੇਡਾ ਹੋ ਗਿਆ ਤਾਰਿਆਂ ਪਰੀ ਨੀਲੀ ਛਤਵਲ ਤੱਕ ਦੇ ਚੰਨਣ ਦੀਆਂ ਅੱਖਾਂ ਚ ਊਂਗ ਆਉਣ ਲੱਗੀ ਇੱਕ ਲੋਰ ਚ ਨੀਂਦ ਦਾ ਟੂਣਾ ਹੋ ਰਿਹਾ ਸੀ ਤਾਰੇ ਉਹਦੀਆਂ ਅੱਖਾਂ ਚ ਧੂੜ ਕੇ ਕਿਣਕੇ ਬਣ ਗਏ ਤੇ ਪੱਕੇ ਖੂਹ ਦੇ ਲਹਿਰੀਏ ਸਿਆੜ ਉਹਦੇ ਸੁਪਨਿਆਂ ਚ ਫੈਲਣ ਲੱਗੇ ਪਰਲੇ ਵਾਸਤੀ ਕੀ ਰਾਤ ਚ ਟੋਂਕਰ ਦਾ ਕੁੱਤਾ ਨਿਮਾ ਨਿਮਾ ਹੁੰਦਾ ਉਹਦੀ ਸੁਰਤ ਚ ਵਿਸਰ ਗਿਆ ਛੰਨੇ ਚ ਦੁੱਧ ਲੈ ਕੇ ਬਚਨੋਂ ਚੰਨਣ ਦੇ ਮੰਜੇ ਕੋਲ ਆਈ ਲੈ ਫੜ ਦੁੱਧ ਦੀ ਬੁੱਕ ਪੀ ਲੈ ਚੰਨਣ ਦਾ ਠੌਂਕਾ ਲੱਗ ਗਿਆ ਸੀ ਮੈਂ ਕਿਹਾ ਸੌਂ ਵੀ ਗਿਆ ਸੀ ਬੋਦਾ ਬਾਪੂ ਉਹਨੇ ਚੰਨਣ ਦਾ ਮੋਢਾ ਝੋਣਿਆ ਹਾਂ ਚੰਨਣ ਅੱਬੜ ਕੇ ਬੋਲਿਆ ਲੈ ਫੜ ਦੁੱਧ ਪੀ ਲੈ ਉੱਠ ਕੇ ਕੋਸਾ ਕੋਸਾ ਚੰਨਣ ਉੱਠ ਕੇ ਮੰਜੇ ਤੇ ਬਹਿ ਗਿਆ ਦੁੱਧ ਦਾ ਛੰਨਾ ਫੜ ਕੇ ਉਂਗ ਦਾ ਉਂਗ ਦਾ ਪੀਣ ਲੱਗਾ ਆਲੇ ਦੁਆਲੇ ਕੋਠਿਆਂ ਉੱਤੇ ਲੋਕ ਚੁੱਪਚਾਪ ਪਏ ਸਨ ਕੁdde ਦੀ ਵੀ ਅੱਖ ਲੱਗੀ ਜਾਂਦੀ ਸੀ ਬਚਨੋਂ ਪੈਂਦਵਾਲ ਮੰਜੇ ਦੀ ਬਾਹੀ ਤੇ ਬਹਿ ਗਈ ਲੋੜੇ ਦਾ ਵੱਟ ਹੋ ਰਿਹਾ ਸੀ ਉਦੋਂ ਇੱਕ ਪਾਣੀ ਦਾ ਭਿੱਜਿਆ ਬੁੱਲਾ ਆਇਆ ਦੂਰ ਪਹਾੜ ਦੀ ਕੁਖ ਵਿੱਚ ਕਾਲੀ ਘਟਾ ਘਰੀ ਸੀ ਜਿਸ ਚੋਂ ਕਦੇ-ਕਦੇ ਬਿਜਲੀ ਅੱਖ ਮਾਰ ਜਾਂਦੀ ਬੱਚਨਾਂ ਨੇ ਹੌਲੀ ਜੀ ਆਖਿਆ ਬੱਦਲ ਅੱਜ ਫੇਰ ਖਾਰੇ ਮੰਜੇ ਹੀ ਠਾਂ ਲੁਹਾ ਕੇ ਹਟੇ ਖਾਲੀ ਛੰਨਾ ਬਚਨੋ ਵੱਲ ਕਰਦੇ ਆ ਉਹਨੇ ਹੰਗਾਰਾ ਦਿੱਤਾ ਸੌਣਾ ਕਿਹੜਾ ਮਿਲਦਾ ਸੋਹਰਾ ਨੀਂਦ ਭਰ ਕੇ ਦੋ ਰਾਤਾਂ ਹੋ ਗਈਆਂ ਇਸੇ ਤਰ੍ਹਾਂ ਨੀਂਦ ਦੇ ਚਕੀਲੇ ਚੰਨਣ ਫੇਰ ਮੰਜੇ ਤੇ ਢੇਰੀ ਹੋ ਗਿਆ ਬੈਂਦ ਪਈ ਖੇਸੀਓ ਨੇ ਟੰਗਾ ਦੇ ਖਿੱਚ ਲਈ ਬਚਨੋਂ ਦੇ ਮੰਜੇ ਉੱਤੇ ਨਿੱਕੀ ਕੁੜੀ ਬਿਲਕੁਠੀ ਉੱਠ ਕੇ ਉਹਦੇ ਨਾਲ ਜਾ ਪਈ ਵਾਟਫੇਰ ਹੋ ਗਿਆ ਸੀ ਅਧ ਪੈਰ ਵੀ ਨਹੀਂ ਬੈਤਿਆ ਹੋਣਾ ਕਿ ਚੰਨਣ ਦੇ ਪਿੰਡੇ ਤੇ ਸੂਈ ਜੀ ਆ ਚੁਵੀ ਉਹਨੇ ਪਾਸਾ ਪਰਤਿਆ ਉਸੇ ਤਰ੍ਹਾਂ ਇੱਕ ਹੋਰ ਤੇ ਉਹਦੀ ਨੀਂਦ ਭੰਗ ਹੋਣ ਲੱਗੀ ਕਣੀ ਲੱਗ ਪਈ ਡਿਗਣ ਕੋਈ ਕੋਈ ਉਹਦੇ ਕੰਨ ਬਲੇਲ ਪਈ ਜਿਵੇਂ ਕੁਦ्डा ਆਪਣੇ ਮੰਜੇ ਤੋਂ ਬਿਰ ਗਿਆ ਹੋਵੇ ਮੱਖਾ ਸੀ ਬੋਦਾ ਬਾਪੂ ਬਚਨੋਂ ਨੇ ਲਲਕਾਰ ਕੇ ਆਖਿਆ ਮੰਜੇ ਤਾਂ ਲਾਉਣੀ ਪੈਣਗੇ ਠਾਂ ਨੀ ਮੱਖਾਂ ਪੈ ਰੋ ਕਿਤੇ ਨਹੀਂ ਪਰਲੋ ਆਉਂਦੀ ਚੰਨ ਨੇ ਖੇਸੀ ਹੋਰ ਉੱਤੇ ਖਿੱਚ ਕੇ ਸਵਾਰ ਲਈ ਫਿਰ ਹਵੜ ਦਵੜ ਪੈ ਜਾਣੀਆਂ ਬੱਚਣੋਂ ਫਿਕਰ ਨਾਲ ਘਾਬਰਦੀ ਸੀ ਕਿਤੇ ਨਹੀਂ ਪੈਂਦੀ ਤੂੰ ਪਈ ਰੋ ਗੱਲ ਜੇ ਚੰਨਣ ਦੇ ਮੂੰਹ ਚ ਸੀ ਕਿ ਮੋٹے ਮੋٹے ਕਣਿਆਂ ਨੇ ਇੱਕਦਮ ਹੱਲਾ ਬੋਲ ਦਿੱਤਾ ਆਲੇ ਦੁਆਲੇ ਸਾਰੇ ਕੋਠਿਆਂ ਤੇ ਹਵੜਾ ਦਪੜੀ ਮਚ ਗਈ ਮੰਝੀਆਂ ਪੰਘੂੜੀਆਂ ਉੱਤੇ ਜੁੱਲੀਆਂ ਪਰੋਲਿਆਂ ਚ ਪਏ ਘੂਕ ਨਿਆਣੇ ਡੋਰ ਭੌਰ ਹੋ ਉੱਥੇ ਚੰਨਣ ਬੌਂਦਲ ਕੇ ਮੰਜੇ ਉੱਤੇ ਦਰੀ ਦੀ ਪੂਣੀ ਕਰਨ ਲੱਗਾ ਬਚਨੋਂ ਨੇ ਤਿੱਖੀ ਹੋ ਕੇ ਆਖਿਆ ਤੂੰ ਇੱਥੇ ਗਿਣਤੀਆਂ ਕੀ ਗਿਣੀ ਜਾਂਦਾ ਉਤਰ ਕੇ ਮੰਜੇ ਫੜ ਮੈਂ ਉੱਤੋਂ ਲਮਕੌਨੀਆ ਬਾਛੜ ਦੇ ਕਣਤਾਏ ਕਚ ਨਿੰਦਰੇ ਨਿਆਣੇ ਰੋਣ ਲੱਗੇ ਗਲੀ ਚ ਖਲੋ ਕੇ ਚੰਨਣ ਬਨੇਰੇ ਤੋਂ ਮੰਜੇ ਬਿਸਤਰੇ ਫੜਨ ਲੱਗਾ ਬਚਨੋਂ ਮੀਂਹ ਚ ਬੌਂਦਲੀ ਛੇਤੀ ਛੇਤੀ ਲਮਕਾਈ ਜਾਂਦੀ ਸੀ ਪਤਾ ਨਹੀਂ ਸੁੱਕੇ ਅੰਬਰ ਕਿੱਥੋਂ ਕਟਕ ਚੜ੍ਹ ਕੇ ਆ ਗਿਆ ਦੇਖਦੇ ਦੇਖਦੇ ਤਾਂ ਤਾਂ ਪਤਨਾਲੇ ਚੱਲਣ ਲੱਗ ਪਏ ਦੀਵਾ ਬਾਲ ਕੇ ਮੀਂਹ ਭਿੱਜੇ ਸਿੱਜੇ ਨਿਆਣਿਆਂ ਨੂੰ ਚੰਨਣ ਨੇ ਮੰਝੀਆਂ ਉੱਤੇ ਸੁੱਟ ਦਿੱਤਾ ਦਲਾਨ ਤੇ ਕੋਠੜੀਆਂ ਦੇ ਮੋਗੇ ਟਾਕੇ ਪਾਣੀ ਨਾਲ ਨੁੱਛੜਦੀ ਬਚਨੋਂ ਥੱਲੇ ਆ ਗਈ ਤੇ ਕੁਰਤੀ ਦਾ ਪੱਲਾ ਨਚੋੜਦੀ ਖਿਜ ਕੇ ਬੋਲੀ ਜੋਤੇ ਦੀ ਕਹਿਣੀ ਆ ਬੱਦਲ ਸਿਰ ਤੇ ਖੜਾ ਜੱਦੇ ਨੇ ਸਿਰੇ ਨਹੀਂ ਚੱਕਿਆ ਸਾਰੇ ਜਣੇ ਦਲਾਨ ਚ ਮੰਝੀਆਂ ਜੁੱਲੀਆਂ ਉੱਤੇ ਕਿਤੇ ਨਾ ਕਿਤੇ ਡਿੱਗ ਪਏ ਛਾਛੜੇ ਦਾ ਮੀਂਹ ਜਿਵੇਂ ਆਇਆ ਸੀ ਉਵੇਂ ਇੱਕਦਮ ਚਲਾ ਗਿਆ ਪਤਨਾਲੇ ਹੌਲੀ ਹੌਲੀ ਹੁੰਦੇ ਤਤਿਹਰੀਆਂ ਚ ਰਹਿ ਗਏ ਅੰਦਰ ਲੋੜੇ ਦਾ ਹੌਮ ਸੀ ਹੌਲੀ ਹੌਲੀ ਹਵਾ ਬਿਲਕੁਲ ਬੰਦ ਹੋ ਗਈ ਦੀਵੇ ਦੀ ਲਾਟ ਸਿੱਧੀ ਇਸ ਤੋਰ ਖੜੀ ਸੀ ਤੋੜ ਤੋੜ ਖਾਂਦਾ ਮੱਛਰ ਕੰਨਾਂ ਕੋਲ ਬੀਨ ਵਜਾਉਂਦਾ ਸੀ ਸੁੱਤੇ ਪੈ ਨਿਆਣੇ ਤਰੇਲੀਆਂ 'ਚ ਗੱਚ ਹੋ ਗਏ ਤੱਤੀ ਹਵਾੜ ਨਾਲ ਘਰ ਭੱਠੇ ਵਾਂਗ ਤਪ ਰਿਹਾ ਸੀ ਅਕਲ ਕਾਣ ਹੋਇਆ ਚੰਨਣ ਲੜਨ ਵਾਂਗ ਬੋਲਿਆ ਮੋਗਾ ਤਾਂ ਖੁੱਲਾ ਰਹਿਣ ਦਿੰਦੀ ਮੀ ਤਾਂ ਘੱਟ ਘੱਟ ਬਨ ਕੇ ਆ ਗਿਆ ਫੇਰ ਕੌਣ ਜਾਂਦਾ ਉੱਪਰ ਅੰਦਰ ਤਾਂ ਅੱਗ ਲੱਗੀ ਜਾਂਦੀ ਐ ਮੱਛਰ ਨੂੰ ਤੋੜ-ਤੋੜ ਖਾਂਦਾ। ਚੰਨਣ ਨੇ ਪਿੰਡਾ ਖੁਰਕਦਿਆਂ ਗਿਆ। ਪਸੀਨੇ 'ਚ ਪਿਚਕੀ ਹੋਈ ਕੈਲੋ ਪੰਘੂੜੀ ਤੇ ਠਿਸ-ਠਿਸ ਕਰਨ ਲੱਗੀ। ਬਿਲਕੁਲ ਦੀ ਛੋਟੀ ਕੁੜੀ ਬਚਨੋਂ ਤੋਂ ਨਾਲ ਨਹੀਂ ਸਿਲਾਈ ਜਾਂਦੀ। ਉਹਨੇ ਪੱਖੀ ਝੱਲ ਕੇ ਨਿਆਣੀ ਨੂੰ ਚੁੱਪ ਕਰਾਉਣਾ ਚਾਹਿਆ। ਵੱਡੀ ਕੁੜੀ ਸੀਬੋ ਪਾਣੀ-ਪਾਣੀ ਹੋਈ ਆਪਣੇ ਪੰਘੂੜੇ ਉੱਤੇ ਉੱਠ ਬੈਠੀ। "ਬਾਬਾ, ਨੀਂਦ ਕਿਹੜਾ ਆਉਂਦੀ ਐ?" "ਨੀ ਬੇਬੇ, ਆਪਣਾ ਦੀਵਾ ਹੀ ਬੁਝਾ ਦਿਓ।" ਸੀਬੋ ਤੋਂ ਛੋਟਾ ਭਿੰਦਰ ਬੋਲਿਆ। ਉਹਨੂੰ ਦੀਵੇ ਦੇ ਚਾਨਣ ਤੋਂ ਸੇਕੋਂ ਦਾ ਜਪਿਆ ਸੀ ਚੰਨਣ ਉੱਠ ਕੇ ਬਾਹਰ ਗਲੀ 'ਚ ਆਇਆ ਕਣੀਆਂ ਤਾਂ ਬੰਦ ਨੇ ਬੱਦਲ ਤਾਂ ਦੀਂਦਾ ਨਹੀਂ ਕਿਤੇ ਹੁਣ ਜੈ ਖਾਣਾ ਐਵੇਂ ਭਾਜੜ ਪਾ ਦਿੰਦਾ ਅੱਜ ਕੱਲ ਦਾ ਮੀ ਬਚਨੋਂ ਪਈ ਪਈ ਅੰਦਰੋਂ ਬੋਲੀ ਨਹੀਂ ਬੇਬੇ ਗਲੀ 'ਚ ਕੱਢ ਲੋ ਮੰਜੇ ਸੀਬੋ ਨੇ ਕਾਲੀ ਪੈ ਕੇ ਆਖਿਆ ਆਹੋ मुन्नी ਗਲੀ 'ਚ ਢਾ ਲੈਨੇ ਆ ਚੰਨਣ ਅੰਦਰ ਆ ਕੇ ਬਾਹਰ ਕੱਢਣ ਲਈ ਮੰਜਾ ਚੁੱਕਣ ਲੱਗਾ ਬਚਨੋਂ ਉੱਠ ਕੇ ਬੂਏ ਚਾਈ ਤੇ ਉੱਪਰ ਵੱਲ ਤੱਕਣ ਲੱਗੀ ਹੁਣ ਤਾਂ ਦਿੰਦਾ ਨਹੀਂ ਕਿਸੇ ਪਾਸੇ ਐਨ ਸਾਫ ਐ ਅੰਬਰ ਗਵੰਡੋ ਕੇਸਰੀ ਤਰਖਾਣੀ ਨੇ ਹੁੰਗਾ ਰਦਤਾ ਨੀ ਭਾ ਮੰਕ ਅੱਲਾ ਕੱਲਾ ਤਾਰਾ ਗਿਣ ਲੈ ਜਦ ਆਉਂਦਾ ਪਟਮੇਲੀ ਚੱਕ ਦਿੰਦਾ ਚੰਦਰਾ ਬਾਬਾ ਮਾਲਕ ਨੂੰ ਕੌਣ ਕਹੇ ਉੱਤੇ ਚੜਾਉਣ ਲਈ ਆਪਣੇ ਨੀਵੇਂ ਬਨੇਰੇ ਉੱਤੇ ਮੰਜੇ ਦੇ ਪਾਵੇ ੜਾਉਨੇ ਆਂ ਕੁੱਦਾ ਬੋਲਿਆ ਮੈਂ ਕਿਹਾ ਹੁਣ ਉੱਤੇ ਚੜਾ ਮੰਜੇ ਗਲੀ 'ਚ ਨਹੀਂ ਸੂਤ ਰਹਿਣੇ ਬਚਨੋਂ ਨੇ ਗਲੀ 'ਚ ਮੰਜਾ ਡਾਉਂਦੇ ਚੰਨਣ ਨੂੰ ਆਖਿਆ ਨੇ ਹੁਣ 2 ਘੰਟੇ ਪਿੱਛੇ ਕਿੱਥੇ ਧੂਕੜੀ ਇਸ ਕਰੀਏ ਰਾਤ ਅੱਧੀ ਟੁੱਟ ਚੱਲੀ ਦੇਖ ਤਾਂ ਖੇਤੀਆਂ ਕਿੱਥੇ ਸਰਕਾਈਆਂ ਗਲੀ ਚ ਕਿਹਦਾ ਕਿਹਦਾ ਡਾਇੰਗਾ ਨਾਲੇ 100 ਡੰਗਰ ਪਸ਼ੂ ਤੂੰ ਚੱਲ ਉੱਤੇ ਮੈਂ ਫੜਾਉਣੀ ਆ ਮੰਜੇ ਘੜੀ RAM ਨਾਲ ਤਾਂ ਲੰਗੇ ਚੰਗਾ ਫਿਰ ਫੜਾ ਸੀਬੋ ਚੱਕ ਤਾਂ ਭਾਈ ਨਿਆਣਿਆਂ ਨੂੰ ਭਿੰਦਰ ਉੱਠੋਏ ਮੰਜੇ ਕਢਾ ਬਾਹਰ ਕਹਿੰਦੇ ਆ ਚੰਨਣ ਪੌੜੀ ਦੇ ਡੰਡੇ ਚੜਦਾ ਬਨੇਰੇ ਤੇ ਜਾ ਬੈਠਿਆ ਬਚਨੂ ਨੇ ਬਾਹਾਂ ਉੱਤੇ ਸਹਾਰ ਕੇ ਮੰਜੇ ਤੇ ਬਿਸਤਰੇ ਫੜਾਏ ਚੰਨਣ ਨੇ ਮੁਰਥਾਉਂ ਥਾਉਂ ਥਾਈ ਨਿਆਣਿਆਂ ਨੂੰ ਪਾਇਆ ਬਚਨੋਂ ਨੇ ਦੀਵਾ ਬੁਝਾ ਕੇ ਜਿੰਦਾ ਲਾਇਆ ਤੇ ਪੌੜੀ ਦੇ ਸਿਖਰਲੇ ਡੰਡੇ ਚੜਦੀ ਬੋਲੀ ਹੇ ਬਾਗਰੂ ਹੇਠਾ ਨਾਲੋਂ ਸਾਤਾ ਹੁੰਦਾ ਨਿਆਣਿਆਂ ਨੂੰ ਮੰਜੀਆਂ ਤੇ ਲਟਾਲ ਸਵਾਰ ਕੇ ਬਚਨੋਂ ਮੋਗਾ ਖੋਲਣ ਗਈ ਤੇ ਕੋਠੜੀ ਉੱਤੇ ਉਹਦੀ ਅੱਡੀ ਧਸ ਗਈ ਫਿਰ ਮੁੜ ਕੇ ਆਉਂਦੀ ਦਾ ਬਨੇਰੇ ਉੱਤੇ ਪੈਰ ਤਿਲਕ ਗਿਆ ਮੱਸੀ ਡਿੱਗਣ ਤੋਂ ਬਚਦੀ ਉਹ ਖਿਜ ਕੇ ਬੁੜਬੁੜਾਉਣ ਲੱਗੀ ਕਐ ਗੇਲ ਕੇ ਹੈ ਦੋਜਕੀ ਨੂੰ ਰੋਹੀ ਵਾਲੀ ਕਿੱਕਰ ਵੱਢ ਕੇ ਦੋ ਖਣ ਉੱਤੇ ਛੱਤ ਲੈਣੇ ਆ ਨਾਲੀ ਕੋਟੜੀ ਦੀਆਂ ਕੜੀਆਂ ਝਾੜ ਲਾਂਗੇ ਜੱਟ ਨੇ ਇੱਕ ਨਹੀਂ ਸੁਣੀ ਲੋਕੀ ਐਸ਼ਾਂ ਲੁੱਟਦੇ ਐ ਇੱਥੇ ਜੂਨ ਕਟਣੀ ਨਹੀਂ ਹੁਣ ਇਤਿਹਾਸ માં ਛੱਤਣ ਬੈਠਾ ਮੈਂ ਕਿ ਉਹ ਕੋਠੇ ਜਿੱਡੀ ਧੀ ਦੇ ਕਾਰਜ ਬਾਰੇ ਆਖਣ ਲੱਗਾ ਸੀ ਕਿ ਉਹਨੂੰ ਕੋਲ ਪਈ ਮੋਟਿਆਰ ਧੀ ਦਾ ਲਿਹਾਜ ਮਾਰ ਗਈ ਉਹ ਤੈਂ ਕੀ ਲਲਰ ਲਾਉਣੇ ਲੜੂ ਲੜੂ ਕਰ ਦਿਓ ਮੰਜੇ ਕੋਲਾਗੇ ਚੰਗਾ ਪੈ ਜਾ ਹੁਣ ਰਾਮ ਨਾਲ ਟੈਡ ਟੈਡ ਲਾਈਆ ਬਾਧੂ ਆਪ ਤੋਂ ਨੀਵੇਂ ਹਲ ਦੇਖ ਕੇ ਡੰਗ ਨਿਕਲਦਾ ਆਹੋ ਭਾਈਆ ਹੋ ਆਹ ਤਾਂ ਗੱਲ ਸੱਚ ਆ ਚੰਨਣ ਦੀ ਨਾਲ ਦੇ ਘਰ ਦੀ ਨੀਵੀਂ ਛੱਤ ਤੋਂ ਕਰਮ ਸਿਉਂਦੀ ਅੰਮਾ ਨੇ ਹਾਂ ਚ ਹਾਮ ਲਈ ਵਟ ਨਾਲ ਫੇਰ ਸਾ ਬੰਦ ਹੋਣ ਲੱਗਾ ਸੀ ਜਿਵੇਂ ਮੀਂਹ ਕਦੇ ਵਰਿਆ ਹੀ ਨਹੀਂ ਹੁੰਦਾ ਬੋਬੀ ਅਤਰੀ ਦੇ ਵੇੜੇ ਚੁੱਗੀ ਕਿ ਕਰ ਚੁੱਪ ਪੰਜਾਬ ਖਲੋਤੀ ਸੀ ਗਰਮੀ ਨਾਲ ਜਿੱਚ ਹੋ ਕੇ ਚੰਨਣ ਕੁਦਰਤ ਦੇ ਪ੍ਰਬੰਧ ਵਿਰੁੱਧ ਬੋਲਿਆ ਕੋਈ ਚੰਦਰਾ ਪਾਪੀ ਬੈਠਾ ਪਹਿਰੇ ਤੇ ਅੱਜ ਤਾਂ ਪੱਤਾ ਨਹੀਂ ਹਿੱਲਦਾ ਮਾੜੇ ਦਾ ਦੁੱਖ ਦੁੱਖ ਇਹ ਤੋਂ ਡੰਗਰ ਵਾਲੇ ਘਰ ਅੱਗੇ ਗਲੀ ਚ ਮੰਜਾ ਡਾਈ ਪਿਆ ਮੰਗਲਵੇੜੇ ਵਾਲਾ ਬੋਲਿਆ ਆਪਣੀ ਥਾਂ ਵਾਪਸ ਤਰ ਲੋ ਮੱਛੀ ਹੋ ਰਿਆ ਸੀ ਨਹੀਂ ਬੇਬੇ ਮੱਛਰ ਲੜੀ ਜਾਂਦਾ ਭਿੰਦਰ ਮੰਝੇ ਦੀ ਦੌਣ ਤੇ ਗਿੱਟੇ ਰਗੜਦਾ ਬੋਲਿਆ ਬੋਬੀ ਅਤਰੀ ਦੀ ਕਿੱਕਰ ਦੀਆਂ ਟਹਿਣੀਆਂ ਥੋੜਾ ਥੋੜਾ ਹਿੱਲਣ ਲੱਗੀਆਂ ਨਿੱਕੀ ਨਿੱਕੀ ਹਵਾ ਰੁਮਕ ਪਈ ਜਿਸ ਚ ਗਿੱਲੇ ਕੋਠਿਆਂ ਦੀ ਹਮਕ ਰਲੀ ਸੀ ਕੁਦੇ ਨੇ ਸੁੱਖ ਦਾ ਸਾਹ ਲੈਂਦੇ ਆਪਣੇ ਮੰਝੇ ਤੋਂ ਕਿਹਾ ਲੈ ਵੀ ਚੰਨਾ ਬਦਲ ਗਿਆ ਪਹਿਰਾ ਆ ਬੈਠਾ ਕੋਈ ਧਰਮੀ ਪੁਰਸ਼ ਆਹੋ ਪੁੱਤ ਦੂਰੋਂ ਕਰਮ ਸੀ ਆਉਂਦੀ ਅੰਮਾ ਬੋਲੀ ਧਰਮੀਆਂ ਦੀ ਕਿਹੜਾ ਤੋਟ ਐ ਜੱਗ 'ਚ ਆਹ ਤਾਂ ਕੋਈ ਐ ਅੰਮਾ ਕੋ ਧਰਮਕ ਦੀ ਪੌਣ ਦੇ ਬੁੱਲੇ ਲੁੱਟਦਾ ਬੋਲਿਆ ਚੰਨਣ ਦੀ ਅੱਖ ਲੱਗ ਰਹੀ ਸੀ ਉਹਨੂੰ ਚੁੱਪ ਪਿਆ ਦੇਖ ਕੁੱਦੇ ਨੇ ਉੱਚੀ ਬੋਲ ਕੇ ਆਖਿਆ ਚੰਨਾ ਉਹ ਚੰਨਾ ਹੋ ਚੰਨਣ ਸੋਤੋਂ ਨੀਂਦਾ ਸੀ ਨੀਂਦ ਆਉਂਦੀ ਆਹੋ ਚੰਗਾ ਫੇਰ ਸੌ ਜਾ ਕੁੱਦੇ ਨੇ ਆਪ ਵੀ ਪਾਸਾ ਪਰਤ ਲਿਆ ਨਿੱਕੀ ਨਿੱਕੀ ਪੌਣ ਨੇ ਜਿਵੇਂ ਸਭੋ ਦੁੱਖ ਤੋ ਦੇ ਦਿੱਤੇ ਪੋਲੇ ਪੋਲੇ ਹੱਥੀ ਪਿਆਰ ਨਾਲ ਛੱਸਦੀ ਕੁਦਰਤ ਲੋਰੀਆਂ ਦੇ ਰਹੀ ਸੀ ਹੌਲੀ ਹੌਲੀ ਸਾਰੇ ਸੌਂ ਗਏ ਚੰਨਣ ਸਹਰਾਣੇ ਬਾਹ ਦੇ ਕੇ ਪਾਸੇ ਭਰ ਨੀਂਦ ਵਿੱਚ ਗੁਰੂੰਦ ਹੋ ਗਿਆ ਅਚਨ ਚੇਤ ਭੁੱਖੇ ਸ਼ੇਰ ਵਾਂਗ ਪਿੰਡ ਤੇ ਬੱਦਲ ਘੋ ਰਿਆ ਅੱਬੜ ਕੇ ਚੰਨਣ ਦੀ ਅੱਖ ਖੁੱਲ ਗਈ ਮੋٹے ਮੋٹے ਭੂਰੇ ਬੱਦਲ ਚੰਨ ਨੂੰ ਝੱਪ ਕੇ ਅਸਮਾਨ ਤੇ ਫੈਲ ਰਹੇ ਸਨ ਪਤਲਾ ਜਿਹਾ ਕਿਸਮੈਲਾ ਹਨੇਰਾ ਛਾਇਆ ਸੀ ਚੰਨਣ ਉੱਠ ਕੇ ਮੰਜੀ ਤੇ ਬਹਿ ਗਿਆ ਤੇ ਪੈਰਾਂ ਨਾਲ ਜੁੱਤੀ ਟੋਣ ਲੱਗਿਆ ਚਿੱਟੇ ਚਾਨਣ ਦੀ ਇਕ ਤਾਰ ਜੀ ਤੇਜ਼ੀ ਨਾਲ ਚੀਨੀਆਂ ਵਿੱਚ ਬਾਰੇ ਤੇ ਲਰਜ਼ੀ ਤੇ ਅਗਲੇ ਛਿਨ ਜ਼ੋਰ ਨਾਲ ਬਿਜਲੀ ਡਿੱਗਣ ਦੀ ਆਵਾਜ਼ ਆਈ ਡਰ ਨਾਲ ਨਿਆਣੇ ਰੋਣ ਤੇ ਕੁੱਤੇ ਭੌਂਕਣ ਲੱਗੇ ਰਾਮ-ਰਾਮ ਹੋਣ ਲੱਗੀ ਚੰਨਣ ਦੀਆਂ ਚੁੰਧਾਈਆਂ ਅੱਖਾਂ ਅੱਗੇ ਹਨੇਰੇ 'ਚ ਕੋਈ ਪੀਲੀ ਹਰੀ ਲਾਲ ਤਾਰ ਅਜੇ ਤੱਕ ਲਰਜ਼ ਰਹੀ ਸੀ ਹਵਾ ਦਾ ਇੱਕ ਤਿੱਖਾ ਬੁੱਲਾ ਕਿੱਕਰਦੀਆਂ ਟਹਿਣੀਆਂ 'ਚ ਉਲਝ ਰਿਹਾ ਸੀ ਕਿ ਸੂ ਫਿਰ ਜਏ ਇਹਨੂੰ ਬਚਨ ਉਠਠੰਬਰ ਕੇ ਨਿੱਕੀ ਕੁੜੀ ਨੂੰ ਹੱਕ ਨਾਲ ਸਾਹਮਣੇ ਉੱਠੀ ਚੰਦਰਾ ਬਾਦ ਹੀ ਪੈ ਗਿਆ ਅੱਜ ਖਬਰ ਨਹੀਂ ਕਿੱਧਰੋਂ ਆ ਗਿਆ ਚੜ ਕੇ ਤੇ ਚੰਨਣ ਨੂੰ ਫਿਕਰ ਨਾਲ ਉੱਚੀ ਬੋਲੀ ਹੁਣ ਤੂੰ ਬੈਠਾ ਕੀ ਸੋਚਦਾ ਮੰਜੇ ਤਾਂ ਥੱਲੇ ਲਾਉਣੇ ਪੈਣਗੇ ਫੇਰ ਥੱਲੇ ਕਿੱਥੇ ਲਾਹਾਂਗੇ ਹੁਣ ਚੰਨਣ ਦੇ ਹੱਡ ਦੁਖ ਰਹੇ ਸੀ ਹੋਰ ਕੀ ਕਰੇਗਾ ਦੇਖਦਾ ਨਹੀਂ ਬੱਦਲ ਤਾਂ ਟੁਕੋ ਟੱਕੀ ਖੜਾ ਉਠ ਝਟ ਕਰ ਅਜਾ ਹੁਣ ਕਿਤੇ ਦੇਖਣ ਨੂੰ ਬੱਦਲ ਨਹੀਂ ਸੀ ਘੰਟਾ ਪਹਿਲਾਂ ਕੁਦਦਾ ਆਪਣੇ ਮੰਜੇ ਤੇ ਉੱਠ ਕੇ ਬੈੰਦਾ ਬੋਲਿਆ ਹਵਾ ਥੰਮ ਗਈ ਬੱਦਲ ਕੁਦ ਖੁੱਲਦਾ ਜਾਂਦਾ ਸੀ ਚੀਨੀਆਂ ਲੰਬੜ ਤੇ ਹੋਰ ਚੁਬਾਰਿਆਂ ਵਾਲੇ ਬੂਹੇ ਬਾਰੀਆਂ ਖੋਲੀ ਆ ਰਾਮ ਨਾਲ ਚੁਬਾਰਿਆ ਚ ਪਏ ਸ ਚੰਨਣੀ ਇੱਕ ਪਲ ਸੋਚ ਕੇ ਆਖਿਆ ਨਿਆਣਿਆਂ ਦੀਆਂ ਮੰਝੀਆਂ ਚਲਿਆਨੀ ਹਟ ਕਰ ਦਿੰਨੇ ਆ ਤੂੰ ਸੀਬੋ ਨਾਲ ਹੇਠਾਂ ਚਲੀ ਜਾ ਮੈਂ ਹਲੇ ਇੱਥੇ ਹੀ ਕੋਈ ਕੋਈ ਕਣੀ ਝਰਨ ਲੱਗ ਪਈ ਬਚਨੋ ਫਿਕਰ ਨਾਲ ਤੜਪ ਕੇ ਬੋਲੀ ਉਹ ਤੇਰੀ ਤਾਂ ਮੱਤ ਮਾਰੀ ਗਈ ਆ ਕੀ ਹਾਲ ਕਰਦਾ ਚਲਿਆਨੀ ਹਟ ਕਿਨੂ ਕਿਨੂ ਪਾਏਗਾ ਤੂੰ ਹੇਠ ਫੜਾ ਮੰਝੇ ਨੀ ਚੰਗਾ ਉੱਕ ਕੇ ਭਾਰੇ ਸੰਗ ਨਾਲ ਉੱਚੀ ਚੀਕਿਆ ਬਚਨੋਂ ਤੇ ਸਿਬੂ ਛੇਤੀ ਛੇਤੀ ਕੱਪੜੇ ਬਲੇਟ ਕੇ ਨਿੱਕੇ ਨਿਆਣਿਆਂ ਨੂੰ ਸਾਹਮ ਕੇ ਥੱਲੇ ਚਲੀਆਂ ਗਈਆਂ ਕੈਲੋਂ ਤੇ ਭਿੰਦੀ ਜਾਗੋ ਮਿੱਟੀ ਚ ਪੌੜੀ ਦੇ ਡੰਡੇ ਟੋ ਟੋ ਉਤਰਨ ਲੱਗੇ ਉਹ ਆਪ ਉੱਤੇ ਹੀ ਪੈੰਦਵਲ ਦਰੀ ਇਕੱਠੀ ਕਰਕੇ ਕਰੋੜੇ ਟੇਡਾ ਹੋ ਗਿਆ ਕਣੀਆਂ ਡਿੱਗੀ ਜਾਂਦੀਆਂ ਸੀ ਅੱਜ ਨਹੀਂ ਵੀ ਸੌਣ ਦਿੰਦਾ ਚੰਨਾ ਕਣੀਆਂ ਤੋਂ ਕਾਂਟ ਕੇ ਕੁੱਦਾ ਬੋਲਿਆ ਉਹ ਸਾਡੀ ਤਾਂ ਜੂਨ ਹੀ ਮਾੜੀ ਐ ਨਾ ਦਿਨ ਨੂੰ ਚੈਨ ਨਾ ਰਾਤ ਨੂੰ ਨੀਂਦ ਚੰਨਣ ਦੀ ਅੱਖਾਂ 'ਚ ਰੋੜ ਰੜਕ ਰਹੇ ਸੀ ਮੌਜਾਂ ਦਾ ਚੁਬਾਰੇ ਆਲੇ ਲੁੱਟਦੇ ਆ ਚੀਨੀਆਂ ਦੇ ਚੁਬਾਰੇ 'ਚ ਦੀਵੇ ਦੀ ਲੋ ਦੇਖ ਕੇ ਕੁਦੇ ਨੇ ਇਰਖਾਂ ਨਾਲ ਕਿਹਾ ਕੁਦਰਤ ਐ ਭਾਈ ਮਾਲਕ ਦੀ ਚੰਨਣ ਨੇ ਹੌਕਾ ਲਿਆ ਘਰ ਦੀ ਤੰਗੀ ਬੁਰੀ ਰਾਤ ਕਿੰਨੀ ਕ ਰਹਿੰਦੀ ਹੋਣੀ ਆ ਕੁਦਿਆ ਜੇ ਉਹ ਥੇਰੀ ਪਈਆ ਹਲੇ ਕਿਤੇ ਬੱਦਲਾਂ ਕਰਕੇ ਹੀ ਹਨੇਰਾ ਤਾਂ ਨਹੀਂ ਕਾਹ ਨੂੰ ਅੱਧੀ ਰਾਤ ਲੰਗੀ ਆ ਮਸੀ ਹਲੇ ਤਾਰਾ ਵੀ ਨਹੀਂ ਚੜਿਆ ਹੁਣ ਬੱਦਲਾਂ ਕਰਕੇ ਦਿਖਦਾ ਨਹੀਂ ਕਿਤਾ ਅੱਜ ਤੈਂ ਚਰੰਦੀ ਜਾਣਾ ਹੋਣਾ ਆਹੋ ਫੇਰ ਪਿਆਰੋ ਹਲੇ ਬਥੇਰੀ ਡੇਰ ਐ ਘੜੀ ਸਰਾਮ ਵੀ ਚਾਹੀਦਾ ਬੰਦੇ ਨੂੰ ਓਏ ਜੱਟ ਨੂੰ ਸਰਾਮ ਕਿੱਥੇ ਉਹ ਤਾਂ ਤੇਰੀ ਗੱਲ ਠੀਕ ਐ ਕੁਦਾ ਹੂੰਗਾਰਾ ਦੇ ਕੇ ਚੁੱਪ ਕਰ ਗਿਆ ਨਿੱਕਾ ਨਿੱਕਾ ਝੜਦੀਆਂ ਕਣੀਆਂ ਹੌਲੀ ਹੌਲੀ ਹੋਰ ਛਿੱਦੀਆਂ ਹੋ ਗਈਆਂ ਖੁੱਲੇ ਹੋਏ ਬੱਦਲ ਥੱਲੇ ਆੜਖ ਲੋਈ ਖਮਸ ਨੂੰ ਹਵਾ ਦੇ ਆਪ ਮੁਹਾਰੇ ਆਪ ਹੁਦਰੇ ਬੁਲਿਆ ਨੇ ਲੀਰ ਲੀਰ ਕਰ ਦਿੱਤਾ ਕੁੱਦੇ ਤੇ ਚੰਨਣ ਦੀ ਆਪੋ ਵਿੱਚ ਇਹਦੀਆਂ ਗੱਲਾਂ ਮਿੱਠੇ ਮਿੱਠੇ ਲੋਰ ਚ ਮੁੱਕ ਗਈਆਂ ਚੰਨਣ ਦੀਆਂ ਅੱਖਾਂ ਭਾਵੇਂ ਮਿਚੀਆਂ ਹੋਈਆਂ ਸੀ ਪਰ ਹੁਣ ਉਹਦੇ ਮਨ 'ਚ ਨਵੀਂ ਤੁਕ ਤੁਕੀ ਸੀ ਕਿਤੇ ਪਿਆਈਂ ਨਾ ਦਿਨ ਚੜ ਜਵੇ ਉਹਨੇ ਸੁੱਤੇ ਸੁੱਤੇ ਆਪਣੀ ਆਪਣਾ ਕਰਨ ਗਲੀ ਦੀ ਬਿੜਕ ਤੇ ਲਾ ਛੱਡਿਆ ਸੀ ਕਣੀਆਂ ਦੀ ਕਾਣ ਤੇ ਹੱਡਾਂ ਦਾ ਥਕੇਵਾ ਕੁੱਦੇ ਦੀਆਂ ਗੱਲਾਂ ਤੋਂ ਵਿਸਰ ਕੇ ਕੁਮਾਰੂਆਂ ਦੇ ਖੱਤੀ ਵੱਲ ਚਲਾ ਗਿਆ ਪੌ ਫੁੱਟ ਰਹੀ ਸੀ ਹਾਲੇ ਦੋਲੇ ਲੋਕਾਂ ਦੀਆਂ ਚਰੀਆਂ ਪੁੰਗਰ ਕੇ ਨਰਮ-ਨਰਮ ਹਵਾਵਾਂ ਚ ਕੰਬ ਰਹੀਆਂ ਸਨ ਮੋਟ ਮਹਾੰਗਵਾਰੇ ਤੇ ਮੰਗੀਆਂ ਨੇ ਕੰਨ ਚੁੱਕ ਲੈ ਸਨ ਪਰੇ ਟਿੱਬੀ ਤੇ ਜੀਤੇ ਲੰਬੜ ਦਾ ਹਲ ਵਗਦਾ ਸੀ ਟੱਲੀਆਂ ਦੀ ਨਿਮੀ-ਨਿਮੀ ਆਵਾਜ਼ ਉਤੇ ਮਿਰਜ਼ੇ ਦੀ ਕਲੀ ਉੱਚੀ ਉੱਠ ਰਹੀ ਸੀ ਉਹ ਹੜਬੜਾ ਕੇ ਉੱਠਿਆ ਬਨੇਰੇ ਉੱਤੇ ਮੂੰਹ ਨੇਰੇ ਚ ਕੁੱਕੜ ਬਾਂਗਾ ਦੇ ਰਿਆ ਸੀ ਗਲੀ ਚੋਂ ਲੰਘਦੇ ਬੱਦਲਾਂ ਦੀਆਂ ਟੱਲੀਆਂ ਟਣਕ ਰਹੀਆਂ ਸਨ ਤੇ ਪੌਦ ਦੀ ਲੋ ਬੱਦਲਾਂ ਚੋਂ ਫੁੱਟਣੀ ਵਾਲੀ ਸੀ ਵੇੜੇ ਚੋਂ ਬਲਦਾਂ ਨੂੰ ਖੋਲ ਕੇ ਟਿੱਬੀ ਵੱਲ ਤੁਰਦਾ ਚੰਨਣ ਬੋਲਿਆ ਹਾਜ਼ਰੀ ਦੇ ਕੇ ਸੀਬੋ ਨੂੰ ਛੇਤੀ ਘੱਲ ਦੇਂ ਬਚਨ ਕੋਰੇ ਚਾਰਾ ਤੱਕ ਕੈੜੀ ਰੱਖੀ ਉਹਦਾ ਬੋਲ ਪਾਟੇ ਹੋਏ ਬਾੰਸ ਵਰਗਾ ਸੀ ਧੰਨਵਾਦ